ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹਰ ਜਸ ਨੀਟਿੰਗ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਲਈ ਲੇਡੀਜ਼ ਕੋਟੀ ਦਾ ਡਿਜ਼ਾਇਨ ਲੈ ਰਹੀ ਹਾਂ, ਜਿਹੜਾ ਬੱਚਿਆਂ ਦੇ ਵੀ ਪਾ ਸਕਦੇ ਹਾਂ ਆਪਾਂ, ਬੱਚਿਆਂ ਦੇ ਸਵੈਟਰ 'ਚ ਵੀ। ਅਤੇ ਮੈਂ ਤੁਹਾਨੂੰ ਬਹੁਤ ਥੋੜ੍ਹੇ ਜਿਹੇ ਕੁੰਡਿਆਂ 'ਚ ਪਾ ਕੇ ਦਿਖਾਉਂਗੀ, ਇੰਨਾ ਕੁ ਬਸ ਇੱਕ ਪੋਰਸ਼ਨ ਹੀ। ਅਤੇ ਇਸ ਨੂੰ ਧਿਆਨ ਨਾਲ ਦੇਖਣਾ ਜੀ, ਜੇ ਤੁਹਾਨੂੰ ਇਹ ਪਸੰਦ ਆਉਂਦਾ ਤਾਂ ਇਸ ਨੂੰ ਲਾਈਕ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹਦੇ ਵਿੱਚ ਸ਼ੁਰੂ 'ਚ ਦੋ ਵਾਰ ਪੁੱਠੀ ਸਿੱਧੀ ਸਿਲਾਈ ਮੂੰਗੀ ਪੁੱਠੀਆਂ ਵੱਟਾਂ ਪੈਂਦੀਆਂ ਨੇ, ਜਿਹੜੀਆਂ ਕਿ ਮੈਂ ਪਾਉਣ ਲੱਗੀ ਹਾਂ। ਇਸ ਤਰ੍ਹਾਂ ਮੂੰਗੀ ਧੱਗਾ ਕਰਕੇ ਸ਼ੁਰੂ ਵਿੱਚ ਜਾਲੀ ਬਣੇਗੀ, ਇੱਕ ਕੁੰਡਾ ਮੂੰਹ ਬੁਣ ਲੈਣਾ, ਇੱਕ ਤਰ੍ਹਾਂ ਤਾਂ ਉਤਾਰ ਲਿਆ। ਅੱਗੇ ਧਾਗਾ ਕਰਕੇ ਇੱਕ ਜਾਲੀ, ਫਿਰ ਜਾਲੀ, ਇਸ ਤਰ੍ਹਾਂ ਦੋ ਜਾਲੀਆਂ ਬਣ ਗਈਆਂ। ਹੁਣ 6 ਕੁੰਡਿਆਂ ਦੇ ਉੱਤੇ ਬਲ ਦੇ ਕੇ ਉਤਾਰ ਲੈਣਾ, ਇਸ ਤਰ੍ਹਾਂ ਬੁਣਨਾ ਗਾ। ਇੱਕ, ਦੋ, ਤਿੰਨ, ਚਾਰ, ਪੰਜ, ਆ ਹੋ ਗਏ 6 ਕੁੰਡੇ। ਇੱਕ ਕੁੰਡਾ ਇਸ ਤਰ੍ਹਾਂ ਬੁਣ ਲਿਆ, ਹੁਣ ਜਾਲੀ। ਇੱਕ, ਦੋ ਜਾਲੀਆਂ ਬਣਾਉਣੀਆਂ ਸੀਗੀਆਂ, ਇਹ ਬਣਾਉਣੀਆਂ। ਆ ਇੱਕ ਕੁੰਡਾ ਜਿਹੜਾ ਆਪਣਾ ਨਾਲ ਰੱਖਦੇ ਹਾਂ ਫਾਲਤੂ, ਆ ਮੇਰੇ ਤੋਂ ਜ਼ਿਆਦਾ ਪੈ ਗਿਆ ਸੀ ਇੱਕ ਕੁੰਡਾ। ਪੁੱਠੀ ਸਿਲਾਈ ਵਿੱਚ ਇੱਕ, ਦੋ, ਤਿੰਨ, ਚਾਰ, ਜਿਹੜੇ ਕੁੰਡੇ ਇਸ ਤਰ੍ਹਾਂ ਬੁਣੇ ਆ ਉਹਨਾਂ ਨੂੰ ਬੁਣ ਲੈਣਾ, ਜਾਲੀ ਵੀ ਬੁਣ ਲੈਣੀ। ਆ ਬੁਣ ਲਿਆ, ਆ ਜਿਹੜੇ ਕੁੰਡੇ ਇਹਨਾਂ ਨੂੰ ਖੋਲ੍ਹ ਦੇਣਾ ਹੈਗਾ, ਲੇਕਿਨ ਬੁਣਨਾ ਨਹੀਂ ਹੈ। 2, 3, 4, 5, 6 ਹੁਣ ਬਾਕੀ ਦੇ ਆ ਬੁਣ ਲੈਣੇ ਆ, ਇਸ ਤਰ੍ਹਾਂ ਕੱਸ ਕੇ ਥੋੜ੍ਹਾ ਜਿਹਾ ਬੁਣ ਲੈਣੇ। ਕੁੰਡਿਆਂ ਨੂੰ ਇਸ ਤਰ੍ਹਾਂ ਹੀ ਮੁੰਡ ਲੈਣਾ, ਤਿੰਨ, ਚਾਰ, ਪੰਜ ਮੁੰਡ ਲੈਣਾ। ਹੁਣ ਆ ਜਿਹੜੇ 6 ਕੁੰਡੇ ਆ, 2, 3, 4 6, ਠੀਕ ਹੈ, 6 ਕੁੰਡੇ ਆ। ਇਹਨਾਂ ਦਾ 6 ਦੇ ਆਪਾਂ 2 ਬਣਾਉਣੇ ਆ,
ਇਸ ਤਰ੍ਹਾਂ கொண்டு வந்தேன். ஒரு பாக்கி இதை கொண்டு எத்தனை ਉਮੀਦ ਹੈ ਵੀ ਤੁਹਾਨੂੰ ਇਹ ਡਿਜ਼ਾਇਨ ਪਸੰਦ ਆਇਆ ਹੋਊਗਾ ਅਤੇ ਜੇ ਇਹ ਡਿਜ਼ਾਇਨ ਤੁਹਾਨੂੰ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਇਸ ਦੇ ਉੱਪਰ ਆਹ ਦੋ ਸਿਲਾਈਆਂ ਉੱਪਰ ਪੈ ਜਾਣਗੀਆਂ ਇੱਥੇ ਇੱਕ ਸਿੱਧੀ ਔਰ ਇੱਕ ਪੁੱਠੀ ਉਸ ਤੋਂ ਬਾਅਦ ਦੋ ਸਿਲਾਈਆਂ ਆ ਪੈਣਗੀਆਂ ਅਤੇ ਡਿਜ਼ਾਇਨ ਕੰਪਲੀਟ ਹੈ ਜੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ